हेलो एंड वेलकम मित्रों, की हाल चाल, थोड़ा सारा ना स्वागत है एक होर नवी गेमिंग वीडियो दे विच। मित्रों आज फिर खेडांगे आपां फार्मिंग सिमुलेटर 22 ते अज आपां खेडांगे नो मैन लैंड। ठीक है, ते ओदे गेम जाके तुहानूं सारा समझाऊंगा। बस तुहानूं मोटा मोटा दस दिंदा कि इस दे विच कोई भी बंदा नहीं हुंदा, कुछ नहीं हुंदा, बस दरख्त दरुख्त वढ के आपदा सफर शुरू करना पैंदा। देखदे अज आपां कित्थों तक पहुंचदे आ, की खरीद पाउंदे आ, ट्रैक्टर ट्रूटर कोई लै पाउंदे आ कि नहीं। गाइस वीडियो में आगे बढ़ने से पहले मैं आपको एक गेम के बारे में बताना चाहता हूँ जिसमें आप पैसे कमा सकते हो। उसके लिए आपको थोड़ा सा वेट करना पड़ेगा क्योंकि आपको अपनी स्क्रीन पे ले चलता हूँ और दिखाता हूँ कैसे विदड्रॉ करना है और कैसे खेलना है। तो गाइस हम स्क्रीन पर आ चुके हैं। सबसे पहले साइन अप करना है, गेम का नाम है रमी ओला। तो गाइस गेम का नाम है रमी ओला, इसको आप साइन अप करना है और साइन अप करने पर आपको मिलेगा 52 रुपीस। गाइस अगर आप इस ऐप को रेफर करते हो 3 पीपल को तो आपको मिलेगा 80, 90 और 100 रुपीस का अर्न। तो गाइस मैं सबसे पहले इसमें रिचार्ज कर लेता हूँ, मैं रिचार्ज कर रहा हूँ 5001 का। एंड मित्रों हमको गेम सेलेक्ट करनी है ड्रैगन वर्सेस टाइगर, हमको ये गेम खेलनी है। लो गाइस हम गेम में आ चुके हैं और मैं भाई प्ले करना स्टार्ट करूंगा 10 रुपीस के साथ। और ये देखो मैंने 10 रुपीस लगा दिए। गाइस अगर आप हारते हो तो पैनिक मत होना क्योंकि इसमें जीतने के चांस बहुत ज्यादा है, आप जीतोगे भी। तो आप अगर मेरी स्ट्रेटजी यूज करोगे 3x करोगे तो आपको जीतने के चांस बहुत ज्यादा बढ़ जाएंगे। गाइस अगर आप इसमें 30 लूज करते हो तो नेक्स्ट बिट भाई 70 की करो ताकि आप जीत सको। ये देखो गाइस मैं जीत चुका हूँ, जितने मैंने पैसे लगाए थे उतने वापिस आ चुके हैं, पर मैं प्रॉफिट लूज कर चुका हूँ, पर अब मैं सही से खेलूंगा। तो गाइस इसमें विदड्रा भी बहुत इजी है, ऊपर बटन आ रहा है उस पर क्लिक करना है और आपको अमाउंट डालना है कितना आपको विदड्रॉ करना है। और मैं 5000 विदड्रॉ कर रहा हूँ और ये देखो मेरे पेटीएम में विदड्रॉ आ भी गया। तो गाइस लिंक डिस्क्रिप्शन में है, अभी जाके डाउनलोड करो जल्दी से। तो मित्रों गेम दे विच आ चुके हैं, तुहानू दस दिना पहला अपने कोले है कि अपने कोले मित्रों कड़ूका, ठीक है, जिन्हों पीटरेड़ा भी कहते हैं, कई बथेरे नाम आए थे बई वक्खो वक्खरे स्टेटा दे विच। ते एक अपना घर आ बई यार, ठीक है, ठेले जिला। ते आ अपने कोले जमीन वाहवा वा सही मैंने, ते 3000 रुपया डॉलर आ, ठीक है, 3000 डॉलर रुपये नहीं। ते आ अपना पुराना खेत हुंदा सी, ते हुण ट्रैक्टर ट्रूटर है नहीं। तो आपां करना की है, पैसे थोड़े जे कमाउणे आ फिर ट्रैक्टर लैणा। सो ट्रैक्टर भी ड्रैगन सेल ते लग्गिया वा, ठीक है, वह 12000 डॉलर का। सो 12000 डॉलर आपां नूं इकट्ठे करने पैणे आ। काम आपां नूं की करना पऊगा, आपां नूं बई आ दरख्त वढ़ने पैणगे। अपने कोले मैप च तुहानूं मैं दस दिंदा, अपने कोले आ इन्ना एरिया वा, ठीक है। सो ये इन्ना एरिया ये अपना, इस च दरख्त लगे जो भी लगे खेती कर सकते हैं, दरख्त दरुख्त फार्मिंग जिहड़ी मर्जी कर सकते हैं। तो अपने कोले का वा बई, ठीक है। तो ये पहले आप दरख्त वढ़ांगे, ठीक है, तो दरख्त वढ़ के आप लदांगे ये अपने कड़ूके च, ठीक है, तो फिर आप वेच के आवेंगे। जो 12000 इकट्ठा हो गया उदो आप लेके आवेंगे ट्रैक्टर। बाकी मित्रों आप कहते शौक पूरे है, पैसे थोड़े है पर शौक पूरे है, कहते कड़ूके भी टर्बो ठुकी भी है, ला के दिखाता थोनों क्यों सराना। मित्रों जान बहुत है, भावे ट्राली भर के फुल मगरों फिर लै जाइए लकड़ा दी, आप भर दिया इन फुल तो लैके चलते हैं। लो ए मित्रों दरख्त वढ़िया जा रहा पहला, वैसे तो दरख्त वढ़ने नहीं चाहिए लाने चाहिए, पर अपने इतने बहुत लगे बई तो की करके, ठीक है। लो भी मित्रों दरख्त लिया वढ़ तो हुण ये टोटे टोटे करके मित्रों लॉग बनाए जा रहे लॉग, ठीक है। तो वह वढ़िया नहीं गया, वढ़िया जा बई यार बई बन के बई। लो भी मित्रों वड्या गया, सो निके निके आप लॉग बना के ये आप रख लेने वे वड्या जा। हाँ तो ये आप उत्थे लद के फिर वेच के आवेंगे, आपां बस थोड़े पैसे चाहिए, टेंशन ना लो मित्रों। तो ओके आ कम, तो मित्रों बड़ा थकाउण जे वाला काम आ, एक दरख्त बई वड्या, ठीक है, छोटे छोटे टोटे किए तो उन्होंने आधे बच्च भी रख दिता, ठीक है, टाने टूने जे रख दते आ। एक थले पिया वड्डा वाला, यह भी छोटा कर लगे यार, ये भी छोटा कर गया क्योंकि चक्या नहीं जाता, माह रुड़ रुड़ के लैके आता वा। तो सारे चक चक के आप बैच लदने, ठीक है, तो मिनटो मिनट ही मित्रों आप फिर आप पैली बाहनी है, तो इतने आप लावे कुछ ना कहो, ठीक है। लो भी मित्रों दरख्त वढ़ के भर लिया अपना टेंपू जहा, ठीक है, जो भी है। तो बई लोड जहा बड़ा मनु बई, तेरी अगर ही चकता बई ये मूहरों। तो इनू लैके चलते हैं मित्रों जिते भी आप वेच के आना। तो बई व्यू देखो बई बेचो कि सारा, कहते क्या बात है गेर गूर, मैं कहना सारा ओए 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 बोले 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 कमानिंग आई बई भन्निंग आ जाएंगे, लोड बाला वा देखो बंदेगा लकड़ा सारिया। तो देखते हैं किन्ने पैसे वटे जाते अपने, जे पहली बार जी पैसे पूरे तो मैंने लगता नहीं आवगे। तो बाकी देखते हैं मित्रों उत्थे जाके पता लगना, हुण रेट रूट का पता नहीं किन्ना वा, तो जो जाके वेचांगे उदो पता लगना। मित्रों कमेंट करके दस्यो अपना ये जगाड़ मैट जगाड़ू पीटर रेड जिन्हों कह घड़ूका कहते किमें लग्या, ठीक है, सारे जने टर्बो टर्बो लाई है, माड़ी मोटी गल पावर वेखो कि नहीं, 4x4 आ मित्रों, ठीक है, तुम दिखा भी दिता, पिछे भी करा था, ठीक है, तो मूहरे भी करा सकता, गेयर बॉक्स पता नहीं कितों इंपोर्ट कराया बहरला, तो टायर टूर भी सिरा ही आ, ठीक है, सारा कुछ ओके। तो मैं कहना सिरा सिरा काम आ यार, जोर वाधू आ,
ਤੇ ਆ ਮਿੱਤਰੋ ਇਹਦੀ ਟੌਪ ਸਪੀਡ ਆ 40 ਦੀ ਟੌਪ ਸਪੀਡ ਆ ਦੇਖ ਲਓ ਇੰਨਾ ਭਾਰ ਹੋਣ ਤੋਂ ਬਾਅਦ ਵੀ ਫਿਰ ਵੀ ਉੱਡਿਆ ਹੀ ਜਾਂਦਾ ਮੈਂ ਕਹਿੰਦਾ ਪਰਵਾਹ ਹੀ ਕੋਈ ਨਹੀਂ ਇੱਕ ਸਿਲੰਡਰ ਇੰਜਣ ਆ ਨਾਲੇ ਇਹਦਾ ਠੱਕ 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 ਧੂੰਆਂ ਵਾਲਾ ਮਾਰਦਾ ਪਿਆ ਮੇਰੇ ਹਿਸਾਬ ਨਾਲ ਯਾਰ ਲਓ ਵੀ ਮਿੱਤਰੋ ਆਪਣੀਆਂ ਲੱਕੜਾਂ ਸੇਲ ਹੋਈਆਂ ਠੀਕ ਹੈ 3500 ਕੁਛ ਦੀਆਂ ਹੋਈਆਂ ਸੋ ਆਪਾਂ ਨੂੰ ਦੋ ਤਿੰਨ ਗੇੜੇ ਲਾਉਣੇ ਪੈਣੇ ਆ ਮਿੱਤਰੋ ਸੋ ਮੈਂਟੋ ਮੈਂਟੀ ਮੈਂ ਕਹਿੰਦਾ ਮੋੜਦਾ ਇੱਥੇ ਰੱਖ ਬੰਦੇ ਤੇਰੇ ਚੜਾਈ ਆ ਮਿੱਤਰੋ ਪੂਰੀ ਜੇ ਬੜਾ ਤਕੜਾ ਸਿਸਟਮ ਆ ਵਿੱਚ ਦੀ ਆਪਣਾ ਕੈਮਰਾ ਜਿਹਾ ਖੜ ਗਿਆ ਸੀ ਯਾਰ ਦੁਬਾਰਾ ਫਿਰ ਚਲਾ ਲਿਆ ਸੋ ਲੈਟਸ ਗੋ ਇਹਨੂੰ ਮੈਂ ਕਹਿੰਦਾ ਭਜਾਈ ਜਿਹੜੀ ਚੱਲੀ ਤੇ ਮੈਂਟੋ ਮੈਂਟੀ ਆਪਾਂ ਕੰਮ ਚੱਕ ਦੇਣਾ ਠੀਕ ਆ ਹਜੇ ਆਪਣੇ ਉੱਥੇ ਵਾਧੂ ਸਾਰੇ ਪਏ ਆ ਠੀਕ ਆ ਜਿਹੜੇ ਇਹਦੇ 'ਚ ਰੱਖੇ ਨਹੀਂ ਗਏ ਉਹਨਾਂ ਨੂੰ ਹੋਰ ਛੋਟੇ ਛੋਟੇ ਪੀਸ ਕਰਕੇ ਇਹਦੇ 'ਚ ਰੱਖਾਂਗੇ ਅਤੇ ਦੋ ਦਰਖਤ ਹੋਰ ਵੱਟਾਂਗੇ ਤਾਂ ਆਪਣਾ ਡੰਗਾ ਸਰ ਜੂਗਾ ਮਿੱਤਰੋ ਆ ਮੇਰਾ ਚੌਥਾ ਗੇੜਾ ਤੇ ਆਪਣੇ ਕੋਲ 13,200 ਹੋ ਗਏ ਇਸ ਵਾਰੀ ਫੁੱਲ ਭਰ ਲਿਆ ਠੀਕ ਆ ਇਹ ਅਤੇ ਟਰੈਕਟਰ ਦਾ ਮਿੱਤਰੋ ਹੈਗਾ $12,000 ਦਾ ਸੋ ਨਾਲ ਹਲ ਜੇ ਵੀ ਲੈਣੇ ਪੈਣੇ ਆਪਾਂ ਨੂੰ ਠੀਕ ਆ ਹਲ ਹੁਲ ਦੇਖਦੇ ਕੀ ਸੰਦ ਆ ਉੱਥੇ ਅਤੇ ਜਾ ਕੇ ਤੁਹਾਨੂੰ ਟਰੈਕਟਰ ਵੀ ਦਿਖਾਉਂਦੇ ਆ ਠੀਕ ਹੈ ਸਾਰਾ ਕੁਛ ਓਕੇ ਹੈ ਅਤੇ ਇੱਥੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਹ ਕੇ 4 ਪੈਸੇ ਬਣਾਈਏ ਫਿਰ ਹੀ ਗੱਲਬਾਤ ਬਣਨੀ ਆ ਅਤੇ ਮਿੱਤਰੋ ਖਿੱਚ ਦੇ ਗਏ ਇਹਨੂੰ ਹੋਪ ਇਹ ਤੋਂ ਬਈ ਰੁਪਇਆ ਵੱਟਿਆ ਜਾਊਗਾ $4,000 ਵੱਟੇ ਜਾਣਗੇ ਇੰਨੇ ਕੁ ਲੋਕ ਨਾਲ ਮਿੱਤਰੋ ਇੱਕ ਲਾਈਟ ਚਲੀ ਗਈ ਆ ਪੱਖੇ ਪੁੱਖੇ ਸਾਰੇ ਬੰਦ ਹੋ ਗਏ ਬਈ ਮੁੜਕਾ ਆਈ ਜਾਂਦਾ ਬੁਰੇ ਹਾਲ ਹੋਏ ਪਏ ਆ ਅਤੇ ਮਾੜੀ ਜਿਹੀ ਹਵਾ ਚੱਲਦੀ ਆ ਚੀਥਾਂ ਜਾਂ ਦੇ ਵੱਜਦੀ ਹੁੰਦੀ ਜੇ ਗੇਟ ਖੋਲਦਾ ਫਿਰ ਤੁਹਾਨੂੰ ਮੇਰਾ ਮੂੰਹ ਨਹੀਂ ਦੇਖਣਾ ਅੱਗੇ ਕੈਮਰਾ ਖੜ ਜਾਂਦਾ ਸੋ ਤਾਂ ਕਰਕੇ ਗਰਮੀ ਦੇ ਵਿੱਚ ਵੀਡੀਓ ਬਣਾ ਰਿਹਾ ਮਿੱਤਰੋ ਲਾਈਕ ਸ਼ੇਅਰ ਸਬਸਕ੍ਰਾਈਬ ਸਾਰਾ ਕੁਝ ਸਾਰੇ ਜਣੇ ਕਰ ਦਿਓ ਬਈ 20,000 ਸਬਸਕ੍ਰਾਈਬਰ ਤੋਂ ਤੁਹਾਨੂੰ ਕਿਹਾ ਸੀ ਲਾਸਟ ਵੀਡੀਓ ਦੇ ਵਿੱਚ ਇਸ ਵਾਰੀ ਤੁਸੀਂ ਕਰਤੇ ਬਹੁਤ ਬਹੁਤ ਧੰਨਵਾਦ ਲਵ ਜੂ ਬਈ ਸਾਰਿਆਂ ਨੂੰ ਲਓ ਵੀ ਮਿੱਤਰੋ ਹੁਣ ਪਤਾ ਲੱਗੂਗਾ ਕਿ ਕਿੰਨੇ ਪੈਸੇ ਵੱਟੇ ਜਾਂਦੇ ਠੀਕ ਹੈ ਸੋ ਲਾਈਏ ਇਹਨੂੰ ਇੱਥੇ ਮੋੜ ਕੇ ਪਹਿਲਾਂ ਇੱਥੇ ਕਢਾਉਣਾ ਪੈਣਾ ਚੱਲ ਬਾਈ ਖੜ ਗਿਆ ਸੋ ਵੇਖੀਏ ਕੀ ਮਿਲਦਾ ਮੁੱਲ ਆਪਾਂ ਨੂੰ ਮਿਲਿਆ ਮਿੱਤਰੋ 2458 ਸੋ ਆਪਾਂ ਨੂੰ $15,000 ਚਾਹੀਦਾ ਸੀ ਆਪਣੇ ਕੋਲ ਹੋ ਗਏ 15,703 ਠੀਕ ਆ ਇਹਨੂੰ ਕਰਕੇ ਬੰਦ ਆ ਇਹਨੂੰ ਇੱਥੇ ਖੜਾ ਦੇਈਏ ਗੇੜਾ ਬਾਈ ਯਾਰ ਟਰੈਕਟਰ ਹੀ ਲੈ ਕੇ ਚੱਲਦਾ ਖੇਤ ਇਹਨੂੰ ਆਪਾਂ ਫਿਰ ਲੈ ਜਾਂਗੇ ਬਾਈ ਕਿਸੇ ਦਿਨ ਗੇੜਾ ਵੱਜੇ ਚੱਲ ਬਾਈ ਮੇਰਾ ਪੀਟਰ ਰੇੜਿਆ ਤੂੰ ਮੇਰਾ ਬਹੁਤ ਚੰਗਾ ਸਾਥੀ ਆ ਥੈਂਕ ਯੂ ਲਓ ਵੀ ਮਿੱਤਰੋ ਆ ਵਾ ਸ਼ੋਰੂਮ ਅਤੇ ਇੱਥੋਂ ਆਪਾਂ ਇੱਕ ਤਾਂ ਹਲ ਲੈਣੇ ਆ ਠੀਕ ਹੈ 15 ਅਤੇ ਇੱਕ ਆਪਾਂ ਲੈਣਾ ਡਰੈਗਨ ਤੁਸੀਂ ਦੇਖ ਹੀ ਸਕਦੇ ਹੋ ਦੋਨੇ ਚੀਜ਼ਾਂ ਸਾਹਮਣੇ ਖੜੀਆਂ ਬਈ ਕਿਆ ਬਾਤ ਹੈ ਆਹ ਖੜਾ ਡਰੈਗਨ ਕਹਿੰਦੇ ਕਿਆ ਬਾਤ ਹੈ ਟਰਬੋ ਟਰਬੋ ਇਹਦੇ ਵੀ ਠੋਕੀ ਬਈ ਆ ਪਹਿਲਾਂ ਹੀ ਤਿਆਰ ਬਰ ਤਿਆਰ ਖੜਾ ਅਤੇ ਆਹ ਹਲ ਲੈਣੇ ਆਪਾਂ 15 ਠੀਕ ਹੈ ਇਹਦੇ ਨਾਲ ਆਪਾਂ ਵਾਹਣ ਬਣਾਵਾਂਗੇ ਵੀ ਅਤੇ ਵਾਹਵਾਂਗੇ ਵੀ ਠੀਕ ਹੈ ਬਣਾਉਣ ਦਾ ਮਤਲਬ ਘਾਹ ਵਾਲਾ ਵਾਹ ਕੇ ਉਹਨੂੰ ਆਪਾਂ ਖੇਤ ਬਣਾਵਾਂਗੇ ਅਤੇ ਪੂਰਾ ਘੈਂਟ ਮਤਲਬ ਕੰਮ ਇੱਥੇ ਆਪਾਂ ਨੂੰ ਕਰਨਾ ਪਊਗਾ ਦੇਖੋ ਕੁੱਡੇ ਕੁੱਡੇ ਟਰੈਕਟਰ ਇੱਥੋਂ ਮਿਲਦੇ ਬਈ ਬਿੱਗ ਬੜਾ ਟਾਇਰ ਟੂਰ ਵੇਖੋ ਕਿੰਨੇ ਤਗੜੇ ਤਗੜੇ ਪਏ ਇੱਥੇ ਠੀਕ ਹੈ ਸੋ ਪੂਰੀ ਘੈਂਟ ਵਰਕਸ਼ਾਪ ਆ ਇੱਥੋਂ ਆਪਾਂ ਨੂੰ ਹੋਰ ਵੀ ਸੰਦ ਲਿਜਾਣੇ ਪੈਣਗੇ ਇਨ ਫਿਊਚਰ 'ਤੇ ਆਪਾਂ ਕੁਝ ਰੈਂਟ 'ਤੇ ਵੀ ਲਵਾਂਗੇ ਮਤਲਬ ਲੀਸ 'ਤੇ ਵੀ ਲਵਾਂਗੇ ਫਿਰ ਜਾ ਕੇ ਗੱਲਬਾਤ ਬਣਨੀ ਆ ਸੋ ਕਰਾਂ ਪੇਮੈਂਟ ਮੈਂ ਇਹਦੀ ਅਤੇ ਲੈ ਕੇ ਚੱਲਦੇ ਹਾਂ ਲਓ ਵੀ ਮਿੱਤਰੋ 15,000 ਕੱਟਿਆ ਗਿਆ ਸੋ ਮਿਹਨਤ ਦਾ ਫਲ ਪੈ ਜੇ ਬਸ ਬਈ ਠੀਕ ਹੈ ਮਾਰ ਗਏ ਸੈਲਫ ਕੀ ਕਹਿੰਦਾ ਡਰੈਗਨ ਉਹ ਬੋਲੇ ਤੇਰੇ ਕਿਆ ਬਾਤ ਹੈ ਮਿੱਤਰੋ ਫਿਰ ਆਈ ਆਵਾਜ਼ ਤਾਂ ਫਿਰ ਆਈ ਹੈ ਕਿ ਸ਼ੋਰੂਮ 'ਤੇ ਗੂੰਜਦੀ ਜੇ ਆ ਉਹਦਾ ਉਦੋਂ ਵੀ ਸਿਰਾ ਲੱਗਦੀ ਆ ਸੋ ਬੈਕ ਕਰਕੇ ਹਲ ਪਾਈਏ ਅਤੇ ਚੱਲ ਗਏ ਫਿਰ ਲਓ ਵੀ ਮਿੱਤਰੋ ਮਿਹਨਤ ਨਾਲ ਡਰੈਗਨ ਵੀ ਲੈ ਲਿਆ ਅਤੇ ਭੱਜਦਾ ਦੇਖੋ ਬਈ ਉਹ ਤੇਰੀ ਓਏ ਬੜਾ ਭੱਜਦਾ ਮਿੱਤਰੋ ਕਿਆ ਬਾਤ ਹੈ ਮੂਹਰੋਂ ਅੱਗਾ ਕਿਉਂ ਚੱਕੀ ਜਾਂਦਾ ਇਹ ਬਈ ਅੱਗਾ ਕਿਉਂ ਚੱਕੀ ਜਾਂਦਾ ਮੂਹਰੇ ਟਾਇਰ ਬਾਲੇ ਵੱਡਿਆ ਹਲ ਥੱਲੇ ਲੱਗੀ ਜਾਂਦੇ ਆ ਕੀ ਚੱਕਰ ਆ ਇਹ ਹਾਲ ਮੇਰੇ ਹਿਸਾਬ ਨਾਲ ਮਿੱਤਰੋ ਆਪਾਂ ਗਲਤ ਲੈ ਲਏ ਥੋੜ੍ਹੇ ਜਿਹੇ ਗਲਿਚ ਹੋ ਰਿਹਾ ਚਲੋ ਕੋਈ ਨਾ ਬਾਕੀ ਮਿੱਤਰੋ ਆਪਾਂ 26 ਨੰਬਰ ਵਾਲਾ ਥਾਂ ਹੀ ਕਾਹਤੋਂ ਲਿਆ ਇਹ ਵੀ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ ਕਿਉਂਕਿ 26 ਨੰਬਰ ਵਾਲੇ ਖੇਤ ਦੇ ਵਿੱਚ ਇੱਕ ਪਾਣੀ ਦਾ ਟੋਭਾ ਵੀ ਹੈਗਾ ਸੋ ਪਾਣੀ ਦਾ ਟੋਭਾ ਮਤਲਬ ਛੱਪੜ ਜਿਹਾ ਠੀਕ ਆ ਆਹ ਤੁਹਾਨੂੰ ਦਿਖਾ ਦਿੰਦਾ ਆਪਣਾ ਖੇਤ ਆ ਅਤੇ ਆਪਣੇ ਖੇਤ ਦੇ ਵਿੱਚ ਇਹ ਅੱਧਾ ਆਉਂਦਾ ਠੀਕ ਆ ਸੋ ਆਹ ਪਾਣੀ ਵਾਲਾ ਸੂਮਾ ਜਾਂ ਜੋ ਵੀ ਹੈ ਜਿੱਥੋਂ ਵੀ ਆਉਂਦਾ ਇਹ 'ਚ ਪਾਣੀ ਸੋ ਆਪਾਂ ਨੂੰ ਮੰਨ ਕੇ ਚਲੋ ਕੱਲ੍ਹ ਨੂੰ ਪਸ਼ੂ ਪੁਸ਼ੂ ਵੀ ਰੱਖਦੇ ਹਾਂ ਠੀਕ ਹੈ ਸੋ ਉਹਦੇ ਲਈ ਆਪਾਂ ਨੂੰ ਪਾਣੀ ਦੀ ਲੋੜ ਪਊਗੀ ਸੋ ਇੱਥੋਂ ਆਪਾਂ ਪਾਣੀ ਵਰਤਾਂਗੇ ਠੀਕ ਹੈ ਸੋ ਹੁਣ ਆਪਾਂ ਖੇਤ ਵਾਹੀਏ ਯਾਰ ਪਹਿਲਾਂ ਤਾਂ ਬਾਈ ਯਾਰ ਸ਼ੁਰੂਆਤ ਆਪਾਂ ਨੂੰ ਜਿਹੜੀ ਆ ਨਿੱਕੇ ਜਿਹੇ ਖੇਤ ਨਾਲ ਹੀ ਕਰਨੀ ਪੈਣੀ ਆ ਠੀਕ ਹੈ ਅਤੇ ਖੜ ਜਾਓ ਯਾਰ ਇਹਨੂੰ ਚੰਗੀ ਤਰ੍ਹਾਂ ਵਾਹੀਏ ਯਾਰ ਬਾਈ ਹੁਣ ਤਾਂ ਹਜੇ ਤਾਂ ਮੈਂ ਗਾਹ ਜਿਹਾ ਪਾ ਰਿਹਾ ਵਾਂ ਠੀਕ ਆ ਬੰਦਿਆਂ ਵਾਂਗੂ ਵਾਹਾਂਗੇ ਇਹਨੂੰ ਠੀਕ ਹੈ ਅਤੇ ਆਪਾਂ ਨੂੰ ਫੀਲਡ ਬਣਾਉਣ ਲਈ ਆਪਾਂ ਨੂੰ ਬਈ ਪਲਾਅ ਲੈਣੇ ਪੈਣੇ ਆ ਠੀਕ ਆ ਸੋ ਉਹ ਚੀਜ਼ ਬਾਅਦ 'ਚ ਵੇਖਾਂਗੇ ਅਤੇ ਇੱਥੇ ਆਪਾਂ ਨੂੰ ਬੀਜਣ ਲਈ ਆਪਾਂ ਕਿਰਾਏ 'ਤੇ ਸੰਦ ਲਿਆ ਸਕਦੇ ਹਾਂ ਸੋ ਕਿਰਾਏ 'ਤੇ ਆਪਾਂ ਕਈ ਸੰਦ ਲਿਆਉਣੇ ਪੈਣਗੇ ਆਪਾਂ ਨੂੰ ਉਹ ਲੈ ਕੇ ਆਵਾਂਗੇ ਅਤੇ ਗਰਮੀ ਵੀ ਆਈ ਜਾਂਦੀ ਆ ਕਿਰਾਏ 'ਤੇ ਏਸੀ ਵੀ ਮਿਲ ਜਾਂਦਾ ਤਾਂ ਲਓ ਵੀ ਮਿੱਤਰੋ ਕਹਿੰਦੇ ਡਰੈਗਨ ਦਾ ਡਾਟ ਨਿਕਲਦਾ ਪਿਆ ਫੁੱਲ ਪਰ ਭੱਜਿਆ ਜਾਂਦਾ ਬਈ ਇਹ ਤੀਜਾ ਹਾਈ ਗੇਅਰ ਪਾਇਆ ਵਾ ਬੰਦੇ ਤੇਰੇ ਮੈਂ ਆਟੋਮੈਟਿਕ ਗੇਅਰ ਕੀਤੇ ਆ ਮਿੱਤਰੋ ਆਪਦੇ ਹਿਸਾਬ ਨਾਲ ਪਈ ਜਾਂਦੇ ਗੇਅਰ ਗੂਰ ਜੇ ਥੋੜ੍ਹਾ ਯਾਰ ਇੰਨੇ ਥਾਂ 'ਚ ਮੋੜਨਾ ਕਰਨਾ ਔਖਾ ਤੂੰ ਤਾਹੀਓ ਇੱਦਾਂ ਨੋਰਮਲ ਜਿਹਾ ਵਾਹ ਰਿਹਾ ਜਦੋਂ ਕੋਈ ਨਵਾਂ ਥਾਂ ਆਪਾਂ ਬਣਾਉਣਾ ਹੋਇਆ ਖੇਤ ਠੀਕ ਹੈ ਉਹਦੇ ਲਈ ਤਾਂ ਆਪਾਂ ਨੂੰ ਪਲਾਅ ਚਾਹੀਦੇ ਹਲਾਂ ਨਾਲ ਬਾਨਣਾ ਨਹੀਂ ਯਾਰ ਜਾਂ ਦੇਖਦੇ ਹਾਂ ਹਲਾਂ ਨਾਲ ਵੀ ਫਾਲੇ ਫੂਲੇ ਚੇਂਜ ਕਰਨੇ ਪੈਣਗੇ ਸੋ ਫਿਰ ਆਪਾਂ ਬਣਾ ਸਕਦੇ ਹਾਂ ਅਤੇ ਬਾਕੀ ਸਾਰਾ ਸਿਸਟਮ ਓਕੇ ਆ ਇੱਧਰੋਂ ਦਰਖਤ ਦਰੁਖਤ ਵੀ ਵੱਢਣੇ ਪੈਣੇ ਨਾ ਥਾਂ ਵੇਖਣੀ ਪਊਗੀ ਕਿ ਆਹ ਇੱਕ ਹੋਰ ਖੇਤ ਆਪਾਂ ਕਿੱਥੇ ਬਣਾਉਣਾ ਕਿਉਂਕਿ ਇਹਨੂੰ ਐਕਸਟੈਂਡ ਨਹੀਂ ਕਰ ਸਕਦੇ ਇੱਥੇ ਢਲਾਣ ਜੀ ਆ ਮਿੱਤਰੋ ਹਲ ਬਾਹਲੇ ਵੱਡੇ ਟਰੈਕਟਰ ਵੀ ਆਪਣਾ ਹਿਸਾਬ ਦਾ ਹੀ ਆ ਠੀਕ ਆ
ਤੇ ਹਿਸਾਬ ਦਾ ਮਤਲਬ ਕਿ ਆਪਣਾ ਵਧੀਆ ਕੰਮ ਫਰੂਗਾ ਇਹ ਕੰਟਰੈਕਟਰ ਨਾਲ ਹੀ, ਬਸ ਆਪਾਂ ਨੂੰ ਇੰਪਲੀਮੈਂਟ ਆ ਜਿਹੜੇ ਹੋਰ ਲੈਣੇ ਪੈਣੇ ਆ, ਫਿਰ ਗੱਲ ਬਣਨੀ ਆ, ਨਹੀਂ ਇੱਦਾਂ ਨਹੀਂ ਗੱਲ ਬਣਨੀ। ਤੋ ਚੰਗੀ ਤਰ੍ਹਾਂ ਵਾਹ ਵੂਹ ਕੇ ਪੈਲੀ ਇੱਥੇ ਕੁਛ ਬੀਜ ਗਏ, ਦੇਖੀਏ ਕੀ ਚੀਜ਼ ਹੋਊਗੀ। ਅਗਸਤ ਦਾ ਮਹੀਨਾ ਆਪਾਂ ਕੀ ਕੀ ਬੀਜ ਸਕਦੇ ਹਾਂ, ਮੇਰੇ ਹਿਸਾਬ ਨਾਲ ਸਰੋਂ ਤੁਰੋਂ ਲਾ ਸਕਦੇ ਹਾਂ, ਸਰੋਂ ਦਾ ਰੇਟ ਜ਼ਿਆਦਾ ਮਿਲਦਾ ਹੁੰਦਾ ਵਾ, ਆਲੂ ਲੱਗੇ ਹੋਏ ਸੀ ਪਹਿਲਾਂ ਇੱਥੇ, ਠੀਕ ਹੈ ਆਪਾਂ ਜਦੋਂ ਲਿਆ ਤੇ ਆਲੂ ਮੱਚੇ ਪਏ ਆ ਭਰਾਵੋ। ਲਓ ਵੀ ਮਿੱਤਰੋ ਪੈਲੀ ਵਾਹ ਤੀ, ਹੁਣ ਆਪਾਂ ਚੂਜ਼ ਕਰਨਾ ਕਿ ਆਪਾਂ ਬੀਜਣਾ ਕੀ ਆ, ਠੀਕ ਹੈ। ਸੋ ਬੀਜਣਾ ਆਪਾਂ ਕੀ ਕੀ ਬੀਜ ਸਕਦੇ ਹਾਂ ਅਗਸਤ ਮਹੀਨੇ ਤੇ, ਇੱਕ ਤਾਂ ਆਪਾਂ ਮਿੱਤਰੋ ਕਣਕ ਬੀਜ ਸਕਦੇ ਹਾਂ, ਠੀਕ ਹੈ, ਕਿਉਂਕਿ ਇਸ 'ਚ ਗੇਮ ਚੱਲਦਾ ਪਿਆ ਅਗਸਤ ਮਹੀਨਾ। ਸੋ ਕਣਕ ਤੇ ਕਨੋਲਾ, ਸਰੋਂ ਵੀ ਲਾ ਸਕਦੇ ਹਾਂ, ਸੋ ਸਰੋਂ ਦਾ ਰੇਟ ਆਈ ਥਿੰਕ ਜ਼ਿਆਦਾ ਹੋਊਗਾ, ਸਰੋਂ ਦਾ ਰੇਟ ਚੈੱਕ ਕਰਕੇ। ਕਨੋਲਾ ਮਿੱਤਰੋ ਜ਼ਿਆਦਾ ਮਹਿੰਗੀ ਹੈ, 1507 ਆ ਅਤੇ 1507 ਹੀ ਠੀਕ ਹੈ ਬੀਜਦੇ ਹਾਂ। ਅਤੇ ਚੱਲਦੇ ਹਾਂ ਉੱਥੇ ਹੀ ਮਿੱਤਰੋ ਸ਼ੋਪ 'ਤੇ, ਨਾਲੇ ਤਾਂ ਉੱਥੋਂ ਬੀਜ ਲਿਆਵਾਂਗੇ, ਠੀਕ ਹੈ ਬੀਜ ਲਿਆਵਾਂਗੇ। ਐਂਡ ਆਪਾਂ ਨੂੰ ਇੱਕ ਕੀ ਚਾਹੀਦੀ ਆ, ਮਸ਼ੀਨ ਉਹਨਾਂ ਤੋਂ ਮੰਗਾ ਲੈਂਦੇ ਹਾਂ, ਉੱਥੇ ਕਿਰਾਏ 'ਤੇ ਮਸ਼ੀਨ ਮੰਗਾ ਲਾਂਗੇ ਬੀਜਣ ਵਾਲੀ। ਓਕੇ ਲਓ ਵੀ ਮਿੱਤਰੋ ਆ ਰਹੀ ਮਸ਼ੀਨ, ਅਤੇ ਇਹਦੇ ਨਾਲ ਆਪਾਂ ਬੀਜਾਂਗੇ, ਇਹਨਾਂ ਨੂੰ ਫੋਨ ਕਰਕੇ ਮੰਗਾ ਲਈ ਸੀ। ਤਾਂ ਲੈਟਸ ਗੋ, ਇਹਨੂੰ ਪਾਈਏ ਟਰੈਕਟਰ ਮਗਰ ਅਤੇ ਲੈ ਕੇ ਜਾ ਖੇਤ ਅਤੇ ਜਾ ਕੇ ਬੀਜ ਦੇਈਏ, ਠੀਕ ਹੈ ਮਿੱਤਰੋ, ਕਿਉਂਕਿ ਆਪਾਂ ਨੂੰ ਪੈਸੇ ਦੀ ਲੋੜ ਆ ਅਤੇ ਦਰਖਤ ਦਰੁਖਤ ਵੱਢ ਕੇ ਦੁਬਾਰਾ ਫਿਰ ਆਪਾਂ ਨੂੰ ਕੰਮ ਉਨਾ ਹੀ ਸ਼ੁਰੂ ਕਰਨਾ ਪੈਣਾ, ਪੀਟਰ ਲਿਆਉਣਾ ਪੈਣਾ, ਜਿੰਨਾ ਟਾਈਮ ਇਹ ਨਹੀਂ ਹੁੰਦੀ। ਸੋ ਪੈਸੇ ਵਾਹਵਾ ਸਾਰੇ ਜੋੜਨੇ ਪੈਣੇ ਆ, ਟਰੈਕਟਰ ਦੇ ਆਪਣੇ ਵੇਟ ਵੂਟ ਪਾਉਣ ਦੀ ਲੋੜ ਨਹੀਂ। ਮਸ਼ੀਨ ਇਹ ਹਲਕੀ ਵੀ ਹੈ ਅਤੇ ਭਾਰੀ ਵੀ ਹੈ, ਮੈਕਸ ਬਰੀਡ ਜੀ ਹੈ, ਮਤਲਬ ਮੀਡੀਅਮ ਜੀ ਆ ਇਹ। ਇੱਕ ਕਿੱਦੂ ਭਾਰੀ ਜ਼ਿਆਦਾ ਮਸ਼ੀਨ ਸੀਗੀ ਉਹ ਫਿਰ ਆਪਾਂ ਲਈ ਨਹੀਂ ਮਿੱਤਰੋ, ਉਮੇਜ ਦੀ ਸੀਗੀ ਉਹ ਹਰੀ ਜੀ। ਲਓ ਵੀ ਮਿੱਤਰੋ ਕਰ ਲਈ ਮਸ਼ੀਨ ਆਨ ਅਤੇ ਚੱਲ ਝੋਟਿਆ, ਹੁਣ ਆਪਾਂ ਇਹ ਬੀਜਣਾ ਸ਼ੁਰੂ ਕਰਤਾ ਮਿੱਤਰੋ। ਪੈਲੀ ਵਾਹ ਕੇ ਬਣਾ ਲਈ ਸੀ ਅਤੇ ਇਹਦੇ 'ਤੇ ਆਪਾਂ ਕਾਨੂੰਨਾਂ ਬੀਜ ਦਿੰਦੇ ਹਾਂ, ਉਦੋਂ ਬਾਅਦ ਦਰੱਖਤ ਵੱਢ ਵੱਢ ਕੇ ਵੇਚਣੇ ਆਪਾਂ, ਤਾਂ ਬਈ ਵਾਧੂ ਸਾਰੇ ਪੈਸੇ ਇਕੱਠੇ ਕਰਦੇ ਹਾਂ। ਦਰੱਖਤ ਵੱਢਣੇ ਆ ਅਤੇ ਨਵੇਂ ਵੀ ਲਾਵਾਂਗੇ, ਇੱਕ ਛੋਟਾ ਜਿਹਾ ਪਾਰਕ ਬਣਾਵਾਂਗੇ ਉਹਦੇ 'ਚ, ਠੀਕ ਹੈ। ਅਤੇ ਉਹਨਾਂ ਟਾਈਮ ਆਪਾਂ ਖੇਤ ਲਈ ਥਾਂ ਬਣਾਉਣੀ, ਆਪਣਾ ਘਰ ਘੁਰ ਜਾ ਵੀ ਮੇਰੇ ਹਿਸਾਬ ਨਾਲ ਇੱਥੋਂ ਚੱਕਣਾ ਪੈਣਾ, ਕਿੱਲੇ ਲੰਮੇ ਹੀ ਕਰ ਦੇਣੇ ਆਪਾਂ, ਦੇਖੀ ਜਾਇਓ। ਸੋ ਆਪਾਂ ਆਹ ਕਰ ਲਈਏ ਕੰਮ, ਠੀਕ ਹੈ, ਅਤੇ ਬੀਜ ਕੇ ਫਿਰ ਸਿਰਾ ਹੋ ਜੂ ਕੰਮ। ਲਓ ਇਹ ਮਿੱਤਰੋ ਕਰੋ ਚੈੱਕ, ਸਹੀ ਬੀਜਦੇ ਪਏ ਹਾਂ, ਉਹ ਆਹ ਪਹਿਲਾਂ ਉਰਾਰਾ ਕੋਈ ਛੱਡ ਗਏ। ਚਲੋ ਇੱਥੇ ਦੁਬਾਰਾ ਗੇੜਾ ਲਾ ਦਾਂਗੇ ਮਿੱਤਰੋ, ਹੁਣ ਨਾ ਆਪਾਂ ਕੰਮ ਜਿਹਾ ਖਰਾਬ ਕਰਕੇ। ਸੋ ਆਪਾਂ ਕਹਿੰਦੇ ਬੀਜਣਾ ਲਾ ਦੀ ਸਰੋਂ, ਅਤੇ ਮਿੱਤਰੋ ਸਰੋਂ ਬੀਜਣੀ ਆ, ਸਰੋਂ ਬੀਜ ਕੇ ਵੱਡੀ ਹੋ ਜੂਗੀ, ਫਿਰ ਸਰੋਂ ਨਾਲ ਹੀ ਚਾਰ ਪੈਸੇ ਵੱਟੇ ਜਾਣਗੇ, ਠੀਕ ਹੈ। ਲਓ ਇਹ ਮਿੱਤਰੋ ਟਰੈਕਟਰ ਵੀ ਲਿਬੜ ਜਾ ਗਿਆ, ਮਿੱਟੀ ਜੀ ਪੈ ਗਈ ਆ, ਦੇਖੋ ਕਿਵੇਂ ਮਿੱਟੀ ਜੀ ਉੱਡਦੀ ਆ ਨਾ, ਮਗਰ ਸਾਰੀ ਉਹ ਸਾਰੀ ਟਰੈਕਟਰ 'ਤੇ ਪਈ ਨੇ। ਟਰੈਕਟਰ ਹੋ ਗਿਆ ਗੰਦਾ ਜਿਹਾ, ਗੰਦਾ ਜਿਹਾ ਬਣ ਗਿਆ ਇਹ, ਅਤੇ ਮੈਂ ਆਟੋਮੈਟਿਕ ਬੀਜਿਆ ਜਾਣਾ ਮਿੱਤਰੋ, ਚਾਰ ਕੁ ਗੇੜੇ ਰਹਿ ਗਏ, ਮੈਂ ਤੁਹਾਨੂੰ ਬੀਜ ਕੇ ਹੀ ਮਿਲਦਾ ਮਿੱਤਰੋ। ਲਓ ਵੀ ਮਿੱਤਰੋ ਫਸਲ ਹੋ ਗਿਆ, ਕਹਿੰਦੇ ਕੰਮ ਫਸਲ ਵਾਲਾ ਤਾਂ ਵੱਢ ਲਈ, ਠੀਕ ਹੈ, ਅਤੇ ਟਰੈਕਟਰ ਖੜਾ ਦਈਏ ਹੁਣ ਆਪਾਂ, ਇੱਥੇ ਮਸ਼ੀਨ ਲਾ ਦਈਏ। ਧੋਣ ਨੂੰ ਤਾਂ ਆਪਣੇ ਕੋਲ ਹਜੇ ਕੋਈ ਪ੍ਰੋਜੈਕਟ ਹੈ ਨਹੀਂਗਾ, ਅਤੇ ਆਪਾਂ ਨੂੰ ਪੰਪ ਜਿਹਾ ਲੈ ਕੇ ਆਉਣਾ ਪੈਣਾ, ਨਦੀ 'ਤੇ ਧੋ ਨਹੀਂ ਸਕਦੇ, ਇੱਦਾਂ ਨਦੀ ਦੇ ਵਿੱਚ ਵਾੜ ਦਈਏ, ਵੇਖੀ ਜਾਊਗੀ ਸਰ, ਦੇਖੀਏ। ਪਰ ਨਹੀਂ ਯਾਰ, ਮਸ਼ੀਨ ਨਾਲ ਕਾਹਤੋਂ ਪੰਗਰਾ। ਸੋ ਮਿੱਤਰੋ ਨਹੀਂ ਯਾਰ, ਮਸ਼ੀਨਰੀ ਨਾਲ ਕਾਹਤੋਂ ਪੰਗਾ ਲੈਣਾ, ਮੈਂ ਬੇਫਾਲਤੂ 'ਚ ਕੋਈ ਨੁਕਸਾਨ ਕਰਾਂਗੇ, ਠੀਕ ਹੈ। ਸੋ ਉਹਦੇ ਨਾਲੋਂ ਚੰਗਾ ਇਹਨੂੰ ਇੱਥੇ ਖੜਾਈਏ, ਠੀਕ ਹੈ। ਮੁੜ ਜਾ ਭਰਾਵਾ, ਏਡੇ ਏਡੇ ਟਾਇਰ ਪਾਏ ਆ ਯਾਰ, ਮੁੜਦਾ ਮੁੜਦਾ ਹੀ ਨਹੀਂ। ਲਓ ਵੀ ਮਿੱਤਰੋ, ਅਤੇ ਹੁਣ ਆਪਾਂ ਆ ਜਿੰਨੇ ਦਰੱਖਤ ਆ, ਠੀਕ ਆ ਬਈ, ਇਹ ਆਪਾਂ ਨੂੰ ਪੈਣੇ ਆ ਵੱਢਣੇ। ਕੱਢ ਲਈ ਆਪਣੀ ਮਸ਼ੀਨ, ਠੀਕ ਹੈ, ਕਰ ਲਈ ਸਟਾਰਟ, ਰੱਸੀ ਖਿੱਚ ਕੇ ਸਟਾਰਟ ਹੁੰਦੀ ਹੈ, ਅਤੇ ਮੈਂਟੋਮੈਟਿਕ ਚੱਕ ਗਏ ਸਾਰੇ ਇਹ। ਕਹਿੰਦੇ ਕੀ ਹੋ ਗਿਆ ਮਿੱਤਰੋ, ਦਰੱਖਤ ਹੀ ਬਾਹਲਾ ਵੱਡਾ ਲੱਦ ਲਿਆ, ਓ ਤੇਰੀ, ਮੂਹਰੋਂ ਅੱਗਾ ਚੱਕਦਾ ਪਿਆ, ਸਲਿੱਪ ਮਾਰਦਾ ਪਿਆ ਬਈ ਯਾਰ, ਬਈ ਸਿੱਧੇ ਹੀ ਸਾਰਾ ਦਰੱਖਤ ਛਾਂਕ ਕੇ ਆ ਦੇਖੋ ਮੈਂ ਰੱਖੀ ਬੈਠਾ, ਠੀਕ ਆ, ਏਡੇ ਏਡੇ ਦਰੱਖਤ ਬਈ ਯਾਰ, ਬਈ ਟਰਾਲੀ ਲੈ ਲਈਏ, ਮੈਂ ਕਹਿੰਦਾ ਇਹ ਵੇਚ ਕੇ ਇੱਕ, ਯਾਰ ਸਹੀ ਆਈਡੀਆ ਨਾ ਮਿੱਤਰੋ, ਇਹਨੂੰ ਵੇਚ ਕੇ ਆਪਾਂ ਇੱਕ ਟਰਾਲੀ ਲੈ ਲਈਏ, ਅਤੇ ਟਰਾਲੀ ਦੇ ਵਿੱਚ ਲੱਦ ਕੇ ਡਰੈਗਨ ਮਗਰ ਪਾ ਕੇ ਲੈ ਜਾ ਕਰਕੇ। ਚਲੋ ਦੇਖਦੇ ਹਾਂ ਮਿੱਤਰੋ ਉੱਥੇ ਜਾ ਕੇ ਟਰਾਲੀਆਂ ਟਰੂਲੀਆਂ ਦਾ ਕੀ ਰੇਟ ਆ, ਫਿਰ ਇੱਦਾਂ ਹੀ ਕਰਾਂਗੇ ਆਪਾਂ। ਚੱਲ ਬਈ, ਹੁਣ ਨਿਕਲਦਾ ਡਾਟ ਮਿੱਤਰੋ, ਇਹਦਾ ਤੀਜਾ ਲੋ ਲੱਗਿਆ ਵਿੱਚ, ਹਾਈ ਲੋ ਵੀ ਆ ਦੇਖੋ ਗੇਰ, ਠੀਕ ਆ, ਹਾਈ ਲੋ, ਅਤੇ ਇਹਦਾ ਤੀਜਾ ਲੋ ਲੱਗਿਆ ਵਾ ਬਈ ਯਾਰ, ਕਿਆ ਬਾਤ ਹੈ ਬਈ, ਮੇਰੇ ਹਿਸਾਬ ਨਾਲ ਆਹੀ ਸਪੀਡ 'ਤੇ ਜਾਊ, ਹਾਈ ਪਾ ਕੇ ਵੇਖੀਏ, ਹਾਈ ਮੈਂ ਪਾ ਤਾਂ ਦਿੱਤਾ ਪਰ ਹਾਈ 'ਚ ਤਾਂ ਜਮਾਂ ਹੀ ਮਰ ਗਿਆ ਬਈ। ਲਓ ਵੀ ਮਿੱਤਰੋ ਆਪਾਂ ਵੱਟ ਲਿਆ ਪੂਰਾ 4000, ਠੀਕ ਹੈ, 4000 ਦਾ ਮਿੱਤਰੋ ਵਹਿ ਗਿਆ ਸਮਾਨ ਆਪਣਾ, ਅਤੇ ਹੁਣ ਇਹਦਾ ਰੇਟ ਵੇਖੀਏ ਬਈ ਕਿੰਨਾ ਵਾ, ਠੀਕ ਹੈ, ਇਹਨੂੰ ਚੈੱਕ ਕਰੀਏ, ਅਤੇ ਫਿਰ ਟਰਾਲੀ ਵੇਖੀਏ ਇਹਦੇ ਬਜਟ 'ਚ ਆਉਂਦੀ ਹੈ ਕਿ ਨਹੀਂ। ਲਓ ਵੀ ਮਿੱਤਰੋ ਆਪਾਂ ਵੱਟ ਸਕਦੇ ਹਾਂ $20,000, 4000 ਆਪਣੇ ਕੋਲ ਪਹਿਲਾਂ ਹੈਗਾ ਵਾ, ਠੀਕ ਆ, ਅਤੇ ਚਾਰ ਆਪਣੇ ਕੋਲ 25 ਹੋ ਜੂਗਾ ਟੋਟਲ, 25 ਹੋ ਜੂਗਾ, 25 ਦੇ ਵਿੱਚ ਵੇਖੀਏ ਕੋਈ ਟ੍ਰੇਲਰ ਹੈ ਕਿ ਨਹੀਂ, 25 ਦੇ ਵਿੱਚ ਆਹ ਦੇਖੋ ਮਿੱਤਰੋ, ਆਹ ਵਾਲਾ ਟਰਾਲਾ ਜਿਹਾ ਵੀ ਹੈਗਾ ਵਾ, ਪਰ ਆਪਾਂ ਨੂੰ ਲੱਕੜਾਂ ਲੱਦਣ ਲਈ ਵੀ ਚਾਹੀਦਾ ਹੈ ਨਾ, ਲੱਕੜਾਂ ਲੱਦਣ ਲਈ ਚਾਹੀਦਾ, ਤਾਂ ਆਪਾਂ ਥੋੜ੍ਹਾ ਜਿਹਾ ਫੋਰੈਸਟੀ ਬੰਨੀ ਜਾਈਏ ਮਿੱਤਰੋ। ਇਹ ਜ਼ਿਆਦਾ ਮਹਿੰਗੀ ਆ, ਲੱਕੜਾਂ ਲੱਦਣ ਵਾਲੇ ਜ਼ਿਆਦਾ ਮਹਿੰਗੇ ਆ, ਠੀਕ ਆ, ਇਹ ਤਾਂ ਆਪਾਂ ਨੂੰ ਲੀਸ਼ ਲੂਸ਼ 'ਤੇ ਲੈਣੇ ਪੈਣੇ ਆ ਜੇ ਆਪਾਂ ਸਹੀ ਲੱਕੜ ਢੋਣੀ ਆ, ਪਰ ਹਜੇ ਆਪਾਂ ਨੂੰ ਇੰਨਾ ਕੰਮ ਨਹੀਂ। ਸੋ ਆਪਾਂ ਇਹਨਾਂ ਦੇ ਵਿੱਚੋਂ ਕੋਈ ਇੱਕ ਟਰਾਲਾ ਚੱਕ ਲੈਂਦੇ ਹਾਂ, ਠੀਕ ਹੈ, ਮੈਨੂੰ ਜਿਹੜਾ ਬੈਸਟ ਲੱਗਦਾ ਉਹ ਆਹ ਵਾਲਾ ਵਾ, ਠੀਕ ਹੈ, NS, ਅਤੇ ਇਹਦੀ ਆਪਾਂ ਕਪੈਸਿਟੀ ਕਪੂਸਟੀ ਵਧਾ ਕੇ ਚੱਕ ਲੈਂਦੇ ਹਾਂ, ਡਰੈਗਨ ਮਾਰਕ ਪਾ ਕੇ ਲੈ ਕੇ ਚੱਲਦੇ ਹਾਂ। ਲਓ ਵੀ ਮਿੱਤਰੋ ਆਪਾਂ ਲੈ ਲਈ ਆ ਟਰਾਲੀ, ਹੁੱਕ ਬਹੁਤ ਉੱਚੀ ਪਈ ਇਹਦੀ ਯਾਰ, ਚਲੋ ਕੋਈ ਨਾ, ਅਤੇ ਆਪਣਾ ਸੰਦ ਇੱਕ ਹੋਰ ਬਣ ਗਿਆ, ਉਹ ਆਪਾਂ ਉਸ ਤੋਂ ਕੀ ਕਰਾਉਣੇ ਜਦੋਂ ਆਪਾਂ ਟਰੈਕਟਰ ਹੀ ਲੈ ਲਿਆ ਮਿੱਤਰੋ,
ਉਹ ਤੋਂ ਆਪਾਂ ਕਰਨਾ ਹੀ ਕੀ ਸੀਗਾ, ਠੀਕ ਆ। ਟਰਾਲੀ ਹੈਗੀ, ਟਰੈਕਟਰ ਨਾਲ ਸਾਰੇ ਕੰਮ ਕੀਤੇ ਜਾ ਸਕਦੇ, ਕਿਤੇ ਆਉਣਾ ਜਾਣਾ ਹੋਵੇ, ਕੁਛ ਹੋਵੇ, ਨਾਲੇ ਇਹਦੀ ਸਪੀਡ ਜ਼ਿਆਦਾ ਉਹਦੇ ਨਾਲੋਂ, ਅਤੇ ਨਾਲੇ ਲੋਡ ਕਪੈਸਿਟੀ ਜ਼ਿਆਦਾ ਜ਼ਿਆਦਾ ਚੱਕ ਸਕਦੇ ਹਾਂ। ਸੋ ਆਪਣੇ ਕੋਲ $11,000 ਹੁਣ ਬਚੇ ਹੋਏ ਆ, ਅਤੇ ਆਪਾਂ ਬਖਚਗਾਂ ਲੱਕੜਾਂ ਲੁੱਕੜਾਂ ਸਾਰੀਆਂ ਵੇਚ ਕੇ ਤੋ ਵਾਧੂ ਸਾਰੇ ਪੈਸੇ ਆਪਾਂ ਵੱਟ ਲਾਂਗੇ। ਤੋ ਮੈਂ ਕਹਿੰਦਾ ਮਿੱਤਰੋ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਇੱਕ ਆਪਾਂ ਨਵਾਂ ਟਰੈਕਟਰ ਪੱਕਾ ਹੀ ਲੈਣਾ ਹੀ ਲੈਣਾ, ਅਤੇ ਸਾਰੇ ਦਰਖਤ ਵਿਹਲੇ ਕਰਕੇ ਇੱਕ ਨਵਾਂ ਵਾਹਣ ਬਣਾਵਾਂਗੇ, ਠੀਕ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸਿਰਫ ਮਿੱਤਰੋ, ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ। ਦੇਖ ਲਓ ਆਪਾਂ ਦੋ ਤਿੰਨ ਥੰਦ ਲੈ ਲਏ ਆ, ਇੱਕ ਆਪਣਾ ਕਿਰਾਏ 'ਤੇ ਆ, ਠੀਕ ਹੈ। ਸੋ ਆਪਣੇ ਕੋਲ ਸਿਰਫ $3,000 ਸੀ, ਹੁਣ ਆਪਣੇ ਕੋਲ $12,000 ਆ। ਚਾਹੇ ਆਪਾਂ ਇੱਕ ਚੀਜ਼ ਵੇਚੀ ਆ, ਪਰ ਸਹੀ ਹੈ ਮਿੱਤਰੋ, ਖਿੱਚ ਕੇ ਕੰਮ, ਨਾਲੇ ਆਪਣੀ ਅਗਲੀ ਵੀਡੀਓ 'ਚ ਕਨੋਲਾ ਹੋ ਜੂਗੀ, ਉਹ ਵੀ ਵੱਢ ਲਾਂਗੇ, ਠੀਕ ਹੈ। ਬਾਏ ਬਾਏ ਮਿੱਤਰੋ। ਮੁੰਡੇ ਸਿਰ ਨੀ ਝੁਕਾਉਂਦੇ, ਮਰਨਾ ਮਨਜ਼ੂਰੇ ਆ, ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰ ਆ। ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ, ਪਹਿਲੀ ਕੰਮ ਹੌਲੀ ਹੌਲੀ ਕਰਾਂ ਕਰਦਾ ਨਾ ਅਣਕਹਿਲੀ। ਮੁੰਡਾ ਪੱਟਿਆ ਰੱਖਾਂ ਨੇ ਤੇਰੀ ਨੋਜ਼ ਪੈਨ ਦਾ, ਤੇਰਾ ਝੂਟੇ ਖਾਂਦਾ ਲੱਕ ਮੇਰਾ ਸੀਨਾ ਬੈਨ ਦਾ। ਹੁਣ ਦੇ ਦੇ ਤੂੰ ਜਵਾਬ, ਬਹੁਤਾ ਨੀ ਮੈਂ ਬੋਲਦਾ, ਨੀ ਮੈਂ ਪੇਂਡੂ ਜਿਹਾ ਮੁੰਡਾ ਕੋਲੇ ਮੋਗੇ ਗੋਲਦਾ।